वेल्स का सैकेंड डे तो जरा घर दिख रहा इतने आए हैं आप। आखिरकार जी लास्ट वीडियो तुम देखा सी अपन बहुत प्रॉब्लम्स आई आई हैं क्योंकि ना जोड़े पिंड होंगे है ये पिंडा के ना गलिया जी बड़ी छोटी छोटी जी गलिया होंगे इतने पोस्ट कोड या GPS जा बाला चलता नहीं है। सो बट फिर भी असं आ गए हैं तो आ घर है तुम दिखाने हैं। दूर दूर तक इतने कोई घर नहीं है। लेडी दस दी कहते कहते भी हाफ माइल तक है घर हूँ मतलब तुम ला लो हिसाब कोई शांत पे आ सारा कुछ आ घर। लो जी आप कर गए एंटर थिंक ये इन्होंने जिमें गेम जी है कोई हूँ मैं पता नहीं है की है बट आ देखो विंटेज टोटली विंटेज ये है वेल्स का घर। गेम्स वगैरह हीटिंग लई इधर हीटिंग लई है डेकोरेशन की हुई है इन्होंने इधर डार्ट लई है हूँ आप चलते हैं जिहड़ा इन्हां दा लिविंग रूम है। एक आ गेम पई है इत्थे उपर देखो सारे किते ना प्रॉपर सारा वुडवर्क होया हुंदा इत्थे ज़्यादातर टोटली वुडवर्क है। ये फुटबॉल जिहड़ी सॉकर आप कहने हैं गेम वो है नीचे वुडवर्क होया हुआ ये बड़ी वधिया मैनू लगी टाइल्स ना ये बहुत वधिया टाइल्स लाइया हुई हैं इन्होंने। ते ए हैगा जी लिविंग रूम ये आ चलाना पता नहीं किवें चलूगा छत्तां ज़्यादा वड्डियां नहीं हैगी हाथ पहुँच गया मेरा छत्तां एडियां वड्डियां नहीं हैगी बट तुसी एक बारी थोड़ा जा मतलब अगर देखोगे ना कितना सोहना लगता है व्यू देखो कितना सोहना लगता आ बाहर जान लईए बाहरों थोनों मैं बाद थोड़ा जा पहला अंदर कवर कर लिए जकूजी टाइप है हॉट टब है तो इधर आ है बाहरों आप बाद कवर करते हैं पहला अंदर कवर करते हैं। आज मैं पुराने जमाने च नहीं हुंदा सी आ जाली जी टाइप लगी हुई है बिच ये शीशा लग्या होया टीवी दिता हुआ इन्होंने मेनली ज़्यादातर वुडवर्क होया हुआ है टोटली वुडवर्क आ देखो पुराने टाइप का ना पुराने टाइप का जिम्मे वुडवर्क होंगे अपना छत्तां ज़्यादा वड्डियां नहीं है मैं सोचता सी छत्तां वैसे ज़्यादातर इतने वड्डियां भी नहीं होंदियां एक छोटा जा ये दिता हुआ अगर किसी नूं याद आया होना हुण इत्थे लाइट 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 का मैनूं पता नहीं है मैं भी पहली बार ही देख रहा है जिवें अपने पिंडां दे विच नहीं होंदियां छत्तां जीआं उह पलस्तर जे किते हुंदे हुंदे सी याद आ गया किसी नूं अगर आ इहनां दा ड्रैगन है हुंदा है वैल्श वालिआं दा ड्रैगन इहनां नूं फ्रिज दित्ता होया इक डिशवॉशर पे आए बाकी वॉशिंग मशीन पई है तो इधर थोड़ा बहुत समान आ है बार ये है किचन किचन दे विच गैस गैस कुकर है बाकी आ जिहड़ा आम सिंपल जिहड़ा समान हुंदा हुंदा ही है बट मतलब अगर तुसी थोड़ा जिहा बाहर व्यू देखोगे ना कितना प्यारा व्यू लगता है मेरा तो दिल खुश हो गया इत्थे देख के ना व्यू इत्थे भी जावांगे हॉट टब है जावांगे जावांगे। तो ये हैगा ये डाइनिंग रूम ये डाइनिंग रूम है काफ़ी वड्डा डाइनिंग रूम है काफ़ी वड्डा है ओह यार किसी नूं याद आ गया पुराने जमाने वाला अपना वॉल क्लॉक जिहा हुंदा सी हुण इहनूं पता नहीं है की कहिंदे ऑन ऑफ अच्छा ऑन है तो इहनूं भी एक्सप्लोर करांगे थोड़ा बहुत मतलब वुड वुड ही वुड लगी हुई है तुसीं इत्थे देखो ना सारे किते वुड ही वुड लगी हुई है बीम भी ये भी वुड का पाया हुआ है ना आ छत थोड़ी लंबी लगती है मैनू बट सारे किते वुडवर्क ही होया हुआ ये बार है तो ये है अपना एक इन्हों आई थिंक 4 बैडरूम है ये पहला आप देखते हैं बाथरूम आ देखो
ਇੱਥੇ ਵੀ ਵੁੱਡ ਪਈ ਹੈ, ਜਿੱਥੇ ਦੇਖੋ ਵੁੱਡ ਹੀ ਵੁੱਡ। ਆ ਵੀ ਇੱਕ ਬੀਮ ਜਿਹਾ ਪਾਇਆ ਹੋਇਆ, ਬਾਥਰੂਮ ਬੜਾ ਸੋਹਣਾ ਯਾਰ, ਵਧੀਆ ਬਣਾਇਆ ਹੋਇਆ। ਅਤੇ ਆ ਫਿਰ ਇੱਕ ਵੁੱਡ ਪਿਆ ਇੱਥੇ, ਚੈਸਟਰੋ। ਪਹਿਲਾਂ ਇੱਕ ਆਪਾਂ ਛੋਟਾ ਜਿਹਾ ਰੂਮ ਦੇਖਦੇ ਹਾਂ, ਉਹ ਛੋਟਾ ਨਹੀਂ ਹੈਗਾ, ਇੱਕ ਇਹ ਵਨ ਅਨਦਰ ਰੂਮ ਹੈ, ਆਈ ਥਿੰਕ 4 ਬੈੱਡਰੂਮ ਹੈ ਇਹ ਸ਼ਾਇਦ। ਆ ਦੇਖੋ ਜਰਾ ਮੈਂ ਵਿੰਡੋ ਦਿਖਾਵਾਂ, ਵਿਊ ਦੇਖੋ, ਦਿਲ ਖੁਸ਼ ਹੋ ਗਿਆ ਯਾਰ, ਬੜਾ ਵਧੀਆ। ਨੀਚੇ ਕਾਰਪੇਟ ਲੱਗਿਆ ਹੋਇਆ। ਆਹ ਪੱਥਰ, ਆਹ ਪੱਥਰ ਦੀ ਵਾਲ ਹੈ, ਪ੍ਰੋਪਰ ਪੱਥਰ ਦੀ ਵਾਲ ਹੈ। ਉਹ ਉੱਪਰ ਵੀ ਹੈ, ਇਹ ਉੱਪਰ ਛੱਤ ਦਿਖਦੀ ਹੈ ਇੱਥੋਂ। ਸੋ ਇਹ ਇੱਕ ਸੈਕਿੰਡ, ਉਹ ਅੱਛਾ ਇਹ ਬਾਥਰੂਮ ਹੈ, ਔਨ ਸੂਈਟ। ਅਤੇ ਜਿਹੜਾ ਇਹਦਾ ਬੈੱਡਰੂਮ ਹੈ, ਜਿਹੜਾ ਬੈੱਡਰੂਮ ਦਿਖਾਉਂਦਾ ਮੈਂ, ਚੈਸਟ ਡਰੋਪ ਆਏ ਹਾਂ ਇੱਥੇ, ਕਿੰਨਾ ਸੋਹਣਾ। ਇੱਕ ਹੋਰ ਇੱਥੇ ਟੇਬਲ ਪਿਆ ਵੁੱਡ, ਬੈੱਡ ਦੇਖੋ ਜਰਾ, ਬੈੱਡ ਦਾ ਸਾਈਜ਼ ਦੇਖੋ ਕਿੱਡਾ, ਲੱਕੜ ਹੀ ਲੱਕੜ, ਵੁੱਡ ਹੀ ਵੁੱਡ, ਕਿੰਨਾ ਸੋਹਣਾ ਲੱਗਦਾ। ਹਾਂ ਬਾਹਰ ਹੈ, ਉਹ ਭੇਡਾਂ, ਉਹ ਭੇਡਾਂ ਫਿਰਦੀਆਂ। ਇੱਕ ਇਹ ਵੀ ਹੈ, ਕੁਛ ਪਤਾ ਨਹੀਂ ਕੀ ਹੈ, ਕਿੱਡਾ ਵੱਡਾ ਬੈੱਡਰੂਮ, ਬੰਦੇ ਆਪਣੇ ਆ ਰਹੇ ਆ। ਹਾਂਜੀ ਕਿਵੇਂ ਲੱਗਿਆ? ਸਾਨੂੰ ਮੌਕਾ ਦਿਓ। ਹਾਂ ਬਸ ਸਾਨੂੰ ਵੀ ਮੌਕਾ ਦਿਓ, 2 ਮਿੰਟਸ। ਇੱਕ ਇਹ ਬੈੱਡਰੂਮ ਹੈ, ਸਾਰੇ ਬੈੱਡਰੂਮ ਦੀ ਨਾ ਜਿਹੜੀ ਥੀਮ ਹੈ ਬਿਲਕੁਲ ਸਾਰਿਆਂ ਦੀ ਡਿਫਰੈਂਟ ਹੈ। ਆਹ ਦੇਖੋ ਇੱਧਰ ਵੀ ਆ ਲੱਗਿਆ ਹੋਇਆ, ਇਹਨਾਂ ਨੇ ਉਹ ਰੱਖੇ ਹੋਏ ਆ ਜਿਹੜੇ ਇਹਨਾਂ ਦੇ ਬੋਡੀ ਵਾਸ਼ ਵਗੈਰਾ, ਉਹ ਬੱਚੇ ਬਾਹਰ ਅਜੇ ਖੇਡ ਰਹੇ। ਆਹ ਰਾਜਿਆਂ ਟਾਈਪ ਜਿਹਾ ਨਾ ਸਿਟਿੰਗ ਰੂਮ ਜਿਹਾ ਟਾਈਪ ਹੁੰਦਾ ਹੈ, ਮਤਲਬ ਹੋਲਵੇ ਦੇ ਅੰਦਰ ਆ ਬੁੱਕਸ ਵਗੈਰਾ ਪਈਆਂ, ਹੁਣ ਪਤਾ ਨਹੀਂ ਇੰਨੀਆਂ ਪੜ੍ਹੀਆਂ ਜਾਣੀਆਂ ਕਿ ਨਹੀਂ। ਇੱਕ ਆਹ ਰੂਮ ਹੈ, ਸਾਰੇ ਕਿਤੇ ਬਹੁਤ ਪਿਆਰਾ, ਬਹੁਤ ਹੀ ਪਿਆਰਾ ਤਰੀਕੇ ਨਾਲ ਬਣਾਇਆ ਹੋਇਆ ਇਹਨਾਂ ਨੇ। ਨੀਚੇ ਕਾਰਪੇਟ, ਅਤੇ ਆ ਨੀਚੇ ਉੱਤਰ ਗਏ, ਅਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਮੈਂ ਦਿਖਾਉਣਾ ਇੱਕ ਤਾਂ ਮੈਂ ਵੀ ਉਲਝ ਗਿਆ, ਦੂਜਾ ਬੈੱਡਰੂਮ ਇੱਕ ਹੋਰ। ਮੈਂ ਹੀ ਉਲਝ ਗਿਆ, ਮੈਨੂੰ ਹੀ ਨਹੀਂ ਪਤਾ ਲੱਗ ਰਿਹਾ ਕਿੱਧਰ ਹੈ ਬੈੱਡ। ਅੱਛਾ ਇਹ ਹੈ, ਨਹੀਂ ਇੱਕ ਆ ਹੈ, ਸੋਰੀ ਇੱਕ ਆ ਬੈੱਡਰੂਮ ਹੈ। ਓ ਖੋਤੇ ਉੱਲੂ, ਉਹ ਤੇਰੀ ਡਿਜ਼ਾਈਨ ਦੇਖੋ, ਲੱਕੜ। ਇੱਕ ਬੈੱਡਰੂਮ ਹੈ, ਇਹਦਾ ਵਿਊ ਦੇਖੋ ਜਰਾ, ਅੱਛਾ ਔਨ ਸਵੀਟ ਦਿੱਤਾ ਹੋਇਆ ਇਹਨਾਂ ਨੇ ਨਾਲ। ਆਹ ਸ਼ਾਵਰ ਲੱਗਿਆ ਹੋਇਆ, ਇੱਥੇ ਵੀ ਲੱਕੜ, ਜਿੱਥੇ ਵੀ ਦੇਖੋ ਲੱਕੜ ਹੀ ਲੱਕੜ, ਲੱਕੜ ਹੀ ਲੱਕੜ। ਆਹ ਵੀ ਇੱਕ ਡਿਜ਼ਾਈਨ ਵਾਲੀ ਲੱਕੜ ਲਾਈ ਹੋਈ ਹੈ ਇਹਨਾਂ ਨੇ। ਇਹ ਮੈਂ ਤੁਹਾਡਾ ਦਿਖਾਉਣ ਦਾ ਇੱਕ ਇਹ ਰੀਜ਼ਨ ਹੈ ਵੀ ਮੈਂ ਤੁਹਾਨੂੰ ਦਿਖਾ ਰਿਹਾ ਵੀ ਵੇਲਸ ਦੇ ਘਰ। ਆਹ ਵਿਊ ਦੇਖੋ ਇੱਥੋਂ, ਉਹ ਭੇਡਾਂ ਫੇਰ ਦੇਖ ਲਓ। ਬੜਾ ਵਧੀਆ ਲੱਗਿਆ ਯਾਰ, ਬੜਾ ਵਧੀਆ ਲੱਗਿਆ, ਸਾਰੇ ਕਿਤੇ ਲੱਕੜ ਹੀ ਲੱਕੜ ਲੱਗੀ ਹੋਈ ਹੈ। ਆਪਾਂ ਹੁਣ ਚੱਲਦੇ ਹਾਂ ਨੀਚੇ, ਤੁਹਾਨੂੰ ਮੈਂ ਬਾਹਰੋਂ ਦਿਖਾਉਂਦਾ। ਹੁਣ ਦਿਖਾਉਂਦੇ ਹਾਂ ਬਾਹਰੋਂ ਘਰ।
ਜਿਹੜੀ ਮੇਨ ਐਂਟਰੀ ਹੈ ਨਾ ਘਰ ਦੀ, ਆਪਣੀਆਂ ਗੱਡੀਆਂ ਖੜੀਆਂ, ਮੇਨ ਐਂਟਰੀ ਹੈਗੀ ਆਹ ਵਾਲੀ, ਅਤੇ ਬਾਕੀ ਆਹ ਹੈ ਆਹ ਸਾਈਡ ਹੈ ਘਰ, ਬਹੁਤ ਵੱਡਾ ਅੰਦਰੋਂ ਤੁਸੀਂ ਦੇਖ ਲਿਆ, ਹੁਣ ਤੁਹਾਨੂੰ ਮੈਂ ਬਾਹਰੋਂ ਦਿਖਾਉਣਾ। ਆਈ ਥਿੰਕ ਇੱਧਰ ਇਹਨਾਂ ਦਾ ਘਰ ਦੇ ਰਹਿੰਦੇ ਆ ਜਿਹਨਾਂ ਨੇ ਇਹ ਮਤਲਬ ਰੈਂਟ 'ਤੇ ਦਿੰਦੇ ਆ। ਇਹ ਸਾਈਡ ਹੈ ਘਰ ਦੀ, ਇਹ ਬੈਕ ਸਾਈਡ ਹੈ, ਆਪਾਂ ਬੈਕ ਸਾਈਡ ਚੱਲਦੇ ਹਾਂ। ਤੁਹਾਨੂੰ ਪਹਿਲਾਂ ਬੈਕ ਸਾਈਡ ਦਿਖਾਉਣਾ, ਫਿਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਉੱਧਰ ਵੀ ਲੈ ਕੇ ਜਾਂਦੇ ਹਾਂ। ਦੇਖੋ ਲੱਕੜ ਹੀ ਲੱਕੜ ਆ ਟੋਟਲੀ ਨਾ, ਸਾਰੀ ਉੱਪਰ ਲੱਕੜ ਲੱਗੀ ਹੋਈ ਹੈ ਸਾਰੀ। ਵਿਊ ਦੇਖੋ ਜ਼ਰਾ, ਇਹ ਹੈਗਾ ਵੇਲ, ਇੱਧਰ ਚੱਲਦੇ ਹਾਂ ਆਪਾਂ ਬਾਹਰ। ਇੱਕ ਇਹ ਪਿੱਛੇ ਹੈ ਕੋਈ ਦਰਵਾਜ਼ਾ ਇਹਨਾਂ ਦਾ, ਹਾਂ ਦੇਖੋ ਇੱਕ ਘਰ, ਇਹ ਵੀ ਚਲਾਵਾਂਗੇ, ਇਹਨਾਂ ਨੇ ਬਾਰਬੀਕਿਊ ਰੱਖਿਆ। ਉਹ ਭੇਡਾਂ, ਉਹ ਭੇਡਾਂ, ਉਹ ਸੀਗੀਆਂ ਭੇਡਾਂ। ਓਹੋ, ਆਹ ਹੈਗਾ ਹੌਟ ਟੱਬ, ਇਹ ਹੌਟ ਟੱਬ ਹੈ, ਆਹ ਬੈਠਣ ਨੂੰ ਇੱਧਰ। ਅਤੇ ਜ਼ਰਾ ਆਹ ਵਿਊ ਦੇਖੋ, ਦੂਰ ਦੂਰ ਤੱਕ ਕੋਈ ਘਰ ਨਹੀਂ ਹੈਗਾ। ਆਪਾਂ ਉਹ ਘਰ ਦੇਖੀਏ, ਤਾਂ ਦੂਰ ਦੂਰ ਤੱਕ ਘਰ ਨਹੀਂ ਹੈਗੇ। ਇਹ ਹੈਗੀ ਆ ਹੌਟ ਟੱਬ, ਇਹਨਾਂ ਨੇ ਦਿੱਤੀ ਹੋਈ ਹੈ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਦੇਖਦੇ ਹਾਂ ਬਾਹਰ ਪਿੱਛੇ, ਆਹ ਗਾਰਡਨ ਹੋਇਆ ਸੀ ਬੈਠਣ ਨੂੰ, ਇਹ ਬੈਕ ਸਾਈਡ ਹੈ। ਥੋੜ੍ਹਾ ਜਿਹਾ ਜਾ ਕੇ ਆਈਏ ਉੱਧਰ ਭੇਡਾਂ ਵੱਲ, ਕੀ ਕਹਿੰਦੀਆਂ ਇਹ, ਆਹ ਦੇਖੋ ਕਿਵੇਂ ਦੇਖਣ ਲੱਗੀਆਂ ਹੋਈਆਂ। ਇੱਥੋਂ ਦੇਖੋ ਜਿਹੜਾ ਘਰ, ਇਹ ਹੈਗਾ ਜੀ ਘਰ। ਸੋ ਇਹੀ ਹੈ, ਬਾਕੀ ਥੋੜ੍ਹਾ ਜਿਹਾ ਇੱਧਰ ਚੱਲਦੇ ਹਾਂ, ਤੁਹਾਨੂੰ ਥੋੜ੍ਹਾ ਇੱਧਰੋਂ ਸੀਨ ਦਿਖਾਉਂਦਾ ਮੈਂ। ਇਹ ਸੀ ਜੀ ਵੇਲਸ ਦਾ ਘਰ, ਆਪਾਂ ਨੇ ਅੰਦਰੋਂ ਦੇਖਿਆ, ਆਪਾਂ ਨੇ ਬਾਹਰੋਂ ਦੇਖਿਆ, ਆਪਾਂ ਨੇ ਭੇਡਾਂ ਵੀ ਦੇਖ ਲਈਆਂ। ਅਤੇ ਜਰਾ ਤੁਸੀਂ ਉੱਪਰੋਂ ਵੀ ਦੇਖੋ, ਮੇਰੇ ਹੱਥ 'ਚ ਨਾ ਇੱਕ ਨੋਟਸ ਹੈ, ਥੋੜ੍ਹਾ ਜਿਹਾ ਘਰ ਦੀ ਹਿਸਟਰੀ ਜਾਣਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਆਪਾਂ ਆਏ ਹਾਂ ਉੱਥੇ ਹਿਸਟਰੀ ਜਾਣਨੀ ਜ਼ਰੂਰੀ ਹੈ ਇਸ ਘਰ ਦੀ, ਖਾਸ ਕਰਕੇ ਜਦੋਂ ਅਸੀਂ ਐਂਟਰ ਕੀਤਾ ਨਾ, ਉਹਨਾਂ ਨੇ ਸਾਨੂੰ ਇੱਕ ਲੈਟਰ ਦਿੱਤਾ, ਵੈਲਕਮ ਲੈਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਏਅਰਬੀਐਨਬੀ 'ਚੋਂ ਬੁੱਕ ਕੀਤਾ ਸੀ, ਉਹਨਾਂ ਨੇ ਵੈਲਕਮ ਲੈਟਰ ਦਿੱਤਾ, ਉਹਦੇ 'ਚ ਨਾ ਸਾਰਾ ਥੋੜ੍ਹਾ ਜਿਹਾ ਹਿਸਟਰੀ ਬਾਰੇ ਦੱਸਿਆ ਹੋਇਆ ਵੀ ਇਹਨਾਂ ਨੇ ਕਦੋਂ ਲਿਆ ਘਰ, ਕਿੰਨਾ ਪੁਰਾਣਾ ਘਰ, ਸਾਰਾ ਕੁਛ। ਅਤੇ ਉਹ ਲੈਟਰ ਦੇ ਵਿੱਚ ਬੜਾ ਵਧੀਆ ਲੱਗਿਆ ਪੜ੍ਹ ਕੇ, ਇਹਨਾਂ ਨੇ 2010 ਦੇ ਵਿੱਚ ਇਹ ਘਰ ਲਿਆ ਸੀ, ਇਹਨਾਂ ਨੇ 2010 ਦੇ ਵਿੱਚ ਘਰ ਲਿਆ ਸੀ। ਤਾਂ ਇਹਨਾਂ ਨੇ ਜਦੋਂ ਲਿਆ ਘਰ, ਤਾਂ ਉਹਨਾਂ ਨੂੰ ਸੋਚਿਆ ਸੀ ਕਿ ਅਸੀਂ ਵਿਦਇਨ 3 ਈਅਰਸ ਰੈਨੋਵੇਸ਼ਨ ਜਿਹੜੀ ਇਹਨਾਂ ਨੇ ਕਰਨੀ ਹੈ ਉਹ ਅਸੀਂ ਕੰਪਲੀਟ ਕਰ ਲਾਂਗੇ, ਬਟ ਇਹਨਾਂ ਨੂੰ ਲੱਗ ਗਏ 10 ਈਅਰਸ। 2013 ਦੇ ਵਿੱਚ ਜਿਹੜੀ ਆ ਸਟੋਰੀ ਇੱਕ ਆ ਦਿਖ ਰਹੀ ਹੈ ਨਾ ਕੁਟੀਆ ਜੀ, ਇਹ 2013 ਦੇ ਵਿੱਚ ਕੰਪਲੀਟ ਕਰ ਲਈ ਸੀ, ਬਟ ਇਹਨਾਂ ਨੂੰ 10 ਸਾਲ ਲੱਗ ਗਏ ਕਿਉਂਕਿ ਹਸਬੈਂਡ ਵਾਈਫ ਹੈ, ਅਤੇ ਹੌਲੀ ਹੌਲੀ ਸੋਚਿਆ ਕਰਦੇ ਰਹਾਂਗੇ। ਖੁਦ ਕੀਤਾ ਇਹਨਾਂ ਨੇ ਸਾਰਾ ਕੁਛ, ਟਾਇਲਿੰਗ ਵਗੈਰਾ ਸਾਰਾ ਕੁਛ ਖੁਦ ਕੀਤਾ। ਆਈ ਵਾਜ਼ ਇੰਪ੍ਰੈਸਡ ਕਿ ਹਾਂ ਕਿੰਨਾ ਵਧੀਆ ਕੰਮ ਕੀਤਾ, ਕਿਉਂਕਿ ਹਸਬੈਂਡ ਵਾਈਫ ਸੀ, ਇਕੱਲੇ ਸੀ, ਉਹਨਾਂ ਨੇ ਸੋਚਿਆ ਵੀ ਯਾਰ ਚੱਲੀ ਜਾਣ ਦਿਉ, ਅਤੇ 10 ਸਾਲ ਲੱਗ ਗਏ ਇਹਨਾਂ ਨੂੰ ਰੈਨੋਵੇਟ ਕਰਦੇ ਨੂੰ। ਇਕੱਲੀ ਇਹ ਚੀਜ਼ ਕਰਨੀ, ਸਾਰਾ ਹੋਰ ਆ ਪਿੱਛੇ ਵੀ ਆ, ਮੈਂ ਤੁਹਾਨੂੰ ਸ਼ੀਪਸ ਵਗੈਰਾ ਦਿਖਾਈਆਂ ਸੀ, ਕਾਓ ਵਗੈਰਾ, ਆ ਸਾਰਾ ਘਰ ਇਹਨਾਂ ਨੇ ਖੁਦ ਮੇਨਟੇਨ ਕਰਦੇ ਆ, ਫਾਰਮ ਹੈ ਇਹਨਾਂ ਦਾ। ਸੋ 2013 ਦੇ ਵਿੱਚ ਇਹਨਾਂ ਨੇ ਇਹ ਸਟੋਰੀ ਬਿਲਡਿੰਗ ਕੰਪਲੀਟ ਕੀਤੀ ਹੈ, ਅਤੇ 10 ਸਾਲ ਵੈਸੇ ਇਹਨਾਂ ਨੂੰ ਅੰਦਰ ਥੋੜ੍ਹਾ ਬਹੁਤਾ ਚੀਜ਼ਾਂ ਤੁਸੀਂ ਦੇਖਿਆ ਹੋਇਆ, ਥੋੜ੍ਹੀ ਥੋੜ੍ਹੀ ਚੀਜ਼ਾਂ ਬਰੀਕੀ ਨਾਲ ਕੀਤੀਆਂ ਹੋਈਆਂ, ਲਾਈਟਿੰਗ ਸਿਸਟਮ, ਅੰਡਰ ਫਲੋਰ ਹੀਟਿੰਗ, ਸਾਰਾ ਕੁਛ ਬੜਾ ਬਰੀਕੀ ਨਾਲ ਕੰਮ ਕੀਤਾ ਹੋਇਆ ਇਹਨਾਂ ਨੇ, ਸੋਲਰ ਪੈਨਲ ਲਾਏ ਹੋਏ ਆ। ਅਤੇ ਹੁਣ ਇਹਦੀ ਥੋੜ੍ਹੀ ਜਿਹੀ ਹਿਸਟਰੀ ਬਾਰੇ ਦੇਖਦੇ ਹਾਂ। ਇਹਦੇ 'ਤੇ ਰਿਸਰਚ ਹੋਈ ਹੈ ਘਰ ਦੇ ਉੱਪਰ, ਆਰਟੀਕਲਸ ਆਇਆ ਸੀ 2011 ਦੇ ਵਿੱਚ, ਇਹਦੇ 'ਤੇ ਰਿਸਰਚ ਹੋਈ ਹੈ, ਅਤੇ ਉਹਨਾਂ ਨੇ ਪਾਇਆ ਗਿਆ ਕਿ 14th century ਦਾ ਘਰ ਹੈ, 1495 ਦਾ ਇਹ ਘਰ ਹੈ,
मत अप्रोक्सीमेटली तुसी ला लो 600 ईयर्स ओल्ड पुराना घर है, तो हूँ भी चार चांद लगे हुए हैं जबरदस्त। अंदरों तुसी देखिया, बाहरों भी देखिया, तो तुसी उपरों भी देखिया कितना वड्डा ते कितना सोहना घर है। मतलब ये घर देख के रूह खुश हो गई है कि कितना वधिया वैल मेनटेन किया हुआ है, बहुत वैल मेनटेन घर है। हसबेंड वाइफ बहुत प्यारे हैं, गोरे हैं, इतने के बड़े वधिया बंदे सी, गल्लां बातें करते रहे हैं। ये तो मैं नैक्सट डे वीडियो तां बना रहा ऐड कर ली कि इन्हें सानू मैं बाल लैटर सवेरे पढ़ी है कि की है, फिर मैं सोचा भी नहीं ये चीज़ पाई जाए कि ये 600 साल पुराना घर है, कितना सोहना है। मतलब एक्सटीरियर थोड़ा बहुत एक्सटेंड करता इन्हें ना, वो इन्ना पुराना नहीं है, बट जिहड़ा इंटीरियर है काफ़ी, तुम वुड देखिया होना है, वॉल्स देखी होनी है, वो 600 साल पुराना घर है, कितना वधिया, बड़ा वधिया है। तो सब तो ज़्यादा एक वधिया मैनू गल की है, कहिंदे जदों सानू कीज़ मिली है ना इत्थे, जदों घर तुसी लैंदे हो ना तुहानू कीज़ मिलदी है, कहिंदा सानू कीज़ नहीं मिली, वो कीज़ तां नहीं मिली क्योंकि पहला घरां दे विच कीज़ हुंदियां नहीं सी, कहिंदा इस घर दे विच लॉक ही नहीं सी कोई, ये तो बाद हूँ क्योंकि एयरबीएनबी ते लांदे ना तां इन्हां ने लॉक लाते हैं सारे डोरस ते, बट कहिंदे साडे तां पहला लॉक ही नहीं सी, कोई चोरी का कुछ नहीं। हुण भी इत्थे बड़ा पीसफुल है, माइल माइल तुसी चले जाओगे, मैं ड्रोन च भी तुहानू दिखाया होना किन्नी किन्नी दूर, मतलब है ही नहीं, लोग वसदे ही नहीं हैगे, बहुत बहुत दूर तक पीसफुल, इन्ना शांति मिली ना, मतलब लंडन तो बाद इत्थे आके मतलब ब्रेन ना थोड़ा जिहा रिलैक्स हो गया, बड़ा वधिया लग्या। आस रखदा तुहानू ये वीडियो वधिया लगी होगी, जे वधिया लगी है तो बिना लाइक शेयर तो सबसक्राइब करे बिना, जे तुसी नहीं कीता तो जाना नहीं हैगा, जे चले भी गए तो मोस्ट वेलकम दो वारी। तो मिलना सू नैक्सट वीडियो, उदों तक रब रखा, सत श्री अकाल, ते जी फतेह। थोड़ा जे ड्रोन शॉट होर इंजॉय करो।